हजूर ने पा गुरी क्या केड़ा सरदार है बोलदा है क्या सिंह ने पा शाह मैं नहीं कहता क्या सारा संसार है बोलदा है मैं नहीं बोलदा बोलदा सिंह सारा क्या सारा संसार है बोलदा है तुसी इत्थों चले जाओ कलगीधर पातशाह कहंदे ने फिर तुसी मैनू समझदे ही नहीं उन्हां क्या नहीं पातशाह ये संकट दी घड़ी है ये तो चले जाओ फौज फिर तैयार करो फिर वैरिय समय डर जा चुप करो यार रात एक बज के कोई 40 मिनट के करीब कलगीधर पातशाह चमकौर की गढ़ी चो निकले दया सिंह नाल हुण तां इतिहास सिंह होर भी नाल दसी जांदे ने पर जेडे इतिहास मैं उन्हां विच दया सिंह सी मगर नाल दया सिंह नाल आए घोड़े ते सवार होके गढ़ी दे विचों निकले ने घोड़ा जदों रण भूमि च आया घोड़े ने सिर थले कीता कलगीधर पातशाह समझिया भी पता नहीं कोई अगे खाली बन्ना आ गया है घोड़ा लंघ नहीं रहा बदल बड़ा भयानक सी कणियां पै रही सन चमक रहा सी बदल बदल दी लिशक वजी तां की वेख्या जुझार दी लाश पई है ते घोड़ा चरण चट रहा उथे घोड़े तो कलगीधर पातशाह उतर पे कहिंदे मेरा घोड़े चढ़ के मैं शहीदां दे उत्तों लंघ रहा जुत्ती जोड़ा उथे ला दिता जुत्ती मेरी जुत्ती आला पैर किसे शहीद नूं ना लग जाए उथों पैने नौंगे चले ने कलगीधर पातशाह गढ़ी विचों दशमेश तैयार हो पाए वेख सिंघां दे तरले तिहाड़े दे वल अर्दल विच लै के दया सिंह ताई मत्था धर लिया ने माछू वाड़े दे वल ਡਿੱਠਾ ਨਾਲ ਸਤਿਕਾਰ ਦੇ ਪਾਤਸ਼ਾਹ ਨੇ ਜਾਂਦੀ ਵਾਰ ਸ਼ਹੀਦੀ ਅਖਾੜੇ ਦੇ ਵੱਲ ਲੰਘਦੇ ਹੋਏ ਜੁਝਾਰ ਦੀ ਲਾਸ਼ ਕੋਲੋਂ ਪੈ ਗਈ ਨਿਗਾਹ ਕੁਰਬਾਨੀ ਦੇ ਲਾੜੇ ਦੇ ਵੱਲ ਪਲ ਭਰ ਵੇਖਿਆ ਦਾਤੇ ਨੇ ਨਾਲ ਗੌਰਵ ਅਤੇ ਫਿਰ ਮੁਸਕਾ ਕੇ ਲੰਘ ਤੁਰਿਆ ਫਾਈਆਂ ਲਾਂਦੀਆਂ ਆਂਦਰਾਂ ਰਹਿ ਗਈਆਂ ਪਰ ਉਹ ਪੱਲਾ ਛੁਡਾ ਕੇ ਲੰਘ ਤੁਰਿਆ ਉਭਾਂ ਨਿਕਲ ਗਈਆਂ ਦਇਆ ਸਿੰਘ ਦੀਆਂ ਤੇ ਉਹ ਘੇਰੀ ਖਾ ਕੇ ਬੈਠ ਗਿਆ ਉਹਦੇ ਲਹੂ ਲਿਬੜੇ ਪੈਰਾਂ ਕੂਲਿਆਂ ਤੇ ਸਿੰਘ ਸੀਸ ਝੁਕਾ ਕੇ ਬੈਠ ਗਿਆ ਵੱਲ ਪਿਤਾ ਨੂੰ ਮੋਹੀ ਦੇ ਵੇਖ ਕੇ ਤੇ ਦਇਆ ਸਿੰਘ ਰੋਹ ਵਿਚ ਆ ਕੇ ਬੈਠ ਗਿਆ ਕਿਸੀ ਮੋਤੀਆਂ ਵਾਲੇ ਦਾ ਵਿਗੜ ਜਾਂਦਾ ਚਾਰ ਹੰਝੂ ਜੇ ਫੁੱਲ ਤੇ ਕੇਰ ਜਾਂਦਾ ਉਹਦੇ ਤਿਆਗ ਦੀ ਮਹਿੰਦੀ ਨਾ ਲਥਨੀ ਸੀ ਸੁੱਕਾ ਹੱਥ ਜੇ ਪਿਆਰ ਦਾ ਫੇਰ ਜਾਂਦਾ ਪਰ ਡਿੱਠਾ ਕਲਗੀਆਂ ਵਾਲੇ ਨੇ ਪਰਤ ਕੇ ਤੇ ਉੱਚੀ ਆਵਾਜ਼ ਮਾਰੀ ਆ ਜਾ ਦਇਆ ਸਿੰਘਾ ਬਾਜਾਂ ਨਾਲ ਉਡਾਰੀਆਂ ਲਾਉਂਦਾ ਸੈਂ ਫਾਈਆਂ ਕਿਹੜੀਆਂ ਵਿਚ ਫਸ ਗਿਆ ਸਿੰਘਾ ਬੜਾ ਸੁਖੀ ਏ ਮੌਤ ਦੀ ਗੋਦ ਅੰਦਰ ਇਹਨੂੰ ਰਹਿਣ ਦੇ ਇੱਥੇ ਹੀ ਪਿਆ ਸਿੰਘਾ ਉਹ ਖੱਪਣ ਪਾਉਂਦਾ ਕੌਣ ਪਰਵਾਨਿਆਂ ਤੇ ਚਾਦਰ ਵਿਚ ਲਪੇਟਣਾ ਪਿਆ ਸਿੰਘਾ ਉਹ ਤਾਂ ਉੱਠ ਉਹ ਨੀ ਦੇਸ਼ ਭਗਤ ਹੁੰਦਾ ਜੋ ਸ਼ਹੀਦੀ ਮੌਤ ਤੇ ਜੂਰਦਾ ਹੈ ਇਹ ਤਾਂ ਮੰਜਲਾ ਮਾਰ ਕੇ ਪਿਆ ਲੰਮਾ ਸਾਡਾ ਪੰਥ ਪਰ ਸੱਜਣਾ ਦੂਰਦਾ ਹੈ ਕਿਆ ਸਿੰਘ ਨੇ ਪਾਤਸ਼ਾਹ ਤੁਸੀਂ ਚੱਲੋ ਮੈਂ ਦੀਦਾਰ ਕਰਕੇ ਹੁਣੇ ਆ ਜਾਣਾ ਇਹਨੂੰ ਮਿਲਾਂਗਾ ਫਿਰ ਕਿਸ ਥਾਂ ਉੱਤੇ ਮੈਂ ਇਕਰਾਰ ਕਰਕੇ ਹੁਣੇ ਆ ਜਾਣਾ ਮੇਰੀ ਆਤਮਾ ਤੇ ਬੋਝ ਕੁੰਕਾਂ ਦਾ ਹੌਲਾ ਬਾਹਰ ਕਰਕੇ ਹੁਣੇ ਆ ਜਾਣਾ ਦਿਓ ਆਗਿਆ ਕਿ ਦੋਹਾਂ ਝੰਡਿਆਂ ਦਾ ਮੈਂ ਸੰਸਕਾਰ ਕਰਕੇ ਹੁਣੇ ਆ ਜਾਣਾ ਛੱਡ ਕੇ ਫੁੱਲਾਂ ਨੂੰ ਮਿੱਟੀ ਦੇ ਵਿੱਚ ਰੁਲਦਾ ਮੇਰਾ ਹੌਸਲਾ ਪਿਆ ਤੇ ਆ ਮਿਲਾਂਗਾ ਮੈਂ ਸੰਸਕਾਰ ਕਰਨਾ ਸਾਹਿਬਜ਼ਾਦਿਆਂ ਦਾ ਜੇਕਰ ਜਿਉਂਦਾ ਰਿਹਾ ਤੇ ਆ ਮਿਲਾਂਗਾ ਗੁਰਾਂ ਆਖਿਆ ਰੋਹ ਦੇ ਨਾਲ ਮੁੜ ਕੇ ਉੱਠ ਬਣੀਦਾ ਜ਼ਿੰਮੇਵਾਰ ਸਿੰਘਾ ਜਿੱਤੀ ਹੋਈ ਬਾਜੀ ਨਾਲ ਘਾਲਣਾ ਦੇ ਦਿਆਂ ਕਿਸ ਤਰ੍ਹਾਂ ਦੱਸ ਮੈਂ ਹਾਰ ਸਿੰਘਾ ਮੇਰੀ ਨਜ਼ਰ ਵਿੱਚ ਸਾਰੇ ਸ਼ਹੀਦ ਸੁੱਤੇ ਨਾ ਅਜੀਤ ਨਾ ਕੋਈ ਜੁਝਾਰ ਸਿੰਘਾ ਇੱਕੋ ਜਿਹੇ ਨੇ ਸਾਰੇ ਜੇ ਕਰ ਸਕਣਾ ਤੇ ਫਿਰ ਸਭਨਾਂ ਦਾ ਕਰੀ ਸੰਸਕਾਰ ਸਿੰਘਾ ਮੇਰੇ ਕਾਲਜੇ ਨੂੰ ਲੱਖਾਂ ਜ਼ਖਮ ਲੱਗੇ ਤੂੰ ਪੜੋਸ ਨਾ ਇੱਕੋ ਫੱਟ ਅੜਿਆ ਮੇਰੀ ਨਿਗਾਹ ਚੋਂ ਵੇਖ ਕੋਈ ਇਹਨਾਂ ਵਿੱਚੋਂ ਨਹੀਂ ਅਜੀਤ ਜੁਝਾਰ ਤੋਂ ਗੱਟ ਅੜਿਆ ਇੱਕੋ ਜਿਹੇ ਟੋਟੇ ਮੇਰੀਆਂ ਆਂਦਰਾਂ ਦੇ ਉਹ ਸਿੱਖਾਂ ਜੱਲਿਆ ਵਿਤਕਰਾ ਕਰ ਰਿਹਾ ਹੈ ਕੰਡੇ ਮੌਤ ਦੇ ਚੁੱਭੇ ਨੇ ਸਾਰਿਆਂ ਨੂੰ ਫੁੱਲ ਸ਼ਰਧਾ ਦੇ ਕੱਲੇ ਤੇ ਧਰ ਰਿਹਾ ਹੈ ਇੱਥੇ ਸਭਨਾਂ ਸਵਾਸਾਂ ਦਾ ਦਾਨ ਦਿੱਤਾ ਪਰ ਤੂੰ ਇੱਕ ਖਾਤਰ ਹੋ ਕੇ ਭਰ ਰਿਹਾ ਹੈ ਮੈਨੂੰ ਜ਼ਿੰਦਗੀ ਦਿੱਤੀ ਹੈ ਸਾਰਿਆਂ ਨੇ ਤੂੰ ਅਜੀਤ ਜੁਝਾਰ ਲਈ ਮਰ ਰਿਹਾ ਜੇ ਤੂੰ ਅੰਮ੍ਰਿਤ ਦੀ ਸ਼ਕਤੀ ਗ੍ਰਹਿਣ ਕਰ ਦੋ ਵੱਖੋ ਵੱਖਰੇ ਤੈਨੂੰ ਨਾ ਬੁੱਤ ਦਿਸਦੇ ਜੇ ਤੂੰ ਭਾਈ ਕਨਈਏ ਤੋਂ ਸਬਕ ਲੈਂਦੇ ਹੋ ਤੈਨੂੰ ਸਾਰੇ ਦਸ਼ਮੇਸ਼ ਦੇ ਪੁੱਤ ਦਿਸਦੇ ਵਾਹ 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 ਇਹ ਜੋ ਮਰਦੇ ਨੇ ਮੌਤ ਬਹਾਦਰਾਂ ਦੀ ਇਹ ਨੀ ਖਪਨ ਦੀ ਸਮਝਦੇ ਲੋੜ ਸਿੰਘਾ ਇਹਨੇ ਇਸ਼ਕ ਦੀ ਅੱਗ ਵਿੱਚ ਸੜਨ ਵਾਲੇ ਰੱਖਦੇ ਚਿਖਾ ਦੀ ਨਹੀਂ ਜੋਰ ਸਿੰਘਾ ਮਾਸ ਇਹਨਾਂ ਦਾ ਖਾਨ ਨਿਸ਼ੰਗ ਹੋ ਕੇ ਇਲਾ ਕਾਂ ਤਰੋੜ ਤਰੋੜ ਸਿੰਘਾ ਤਾਂ ਕਿ ਅਣਖ ਦੀ ਜੱਗ ਨੂੰ ਮਿਲੇ ਗੁਰਤੀ ਤੇ ਜੰਮਨ ਸੂਰਮੇ ਲੱਖ ਕਰੋੜ ਸਿੰਘਾ ਇਹਨਾਂ ਵਾਸਤੇ ਖਪਨ ਜੇ ਕੋਲ ਰੱਖਦਾ ਤਾਂ ਮੈਂ ਵੇਹਦਾ ਨਗਰ ਚ ਕਮਜ਼ੋਰ ਦਾ ਨਾ ਹੰਝੂ ਇਹਨਾਂ ਲਈ ਹੁੰਦੇ ਜੇ ਅੱਖ ਅੰਦਰ ਤਾਂ ਮੈਂ ਇਹਨੂੰ ਪਿਆਸਿਆਂ ਟੋਰਦਾ ਨਾ ਮੇਰੀ ਰੂਹ ਇਸ ਮੌਤ ਨੂੰ ਦੋਚਦੀ ਰਹੀ ਪਰ ਮੈਂ ਹੁਕਮ ਵਜਾ ਕੇ ਆ ਗਿਆ ਹਾਂ ਲੋਕੀ ਕਹਿਣ ਤੇ ਕਹਿਣ ਲੱਖ ਵਾਰ ਮੈਨੂੰ ਕਿ ਮੈਂ ਪੁੱਤ ਮਰਵਾ ਕੇ ਆ ਗਿਆ ਹਾਂ
इना मेहनत तो समझा मान मिलता कि सरबंस उलटा के आ गया हाँ ए भी कह लोग सुन लवांगा कि मैं जान बचा के आ गया मैं पता नहीं जग सारा मैं लख वारी रन का चोर समझे ना सुना गोबिंद सिंह ने सिख होर समझे पुत होर समझे ए जो चादरे का खप्पन पा रहा है ए चले नहीं सज सिंगा पर्दे पा शहीदा के कपड़ा दे इना दिया वडियाईया ना काज सिंगा लड़के जांगे दा जेड़े मरन जो दे कफन उन्हां नूं हुंदे ने बाज सिंगा टोटे इना दे गिण शंग लोकी सूर बीरां दी इहदे विच लज सिंगा जेकर इना नूं खपन दी चाह हुंदी मरदे महली पलंग दीवारियां ते इहदे खपन लाशां पर्दे पाउण दीआं भारत दीआं सतवंतियां नारियां ते अमृत धारिया उठ निश्चिंत हो के राजी कदे नहीं सारा संसार रहिंदा लत दोई बेड़ी मैं नहीं रख सकदा जां उह राह रहिंदा जां मैं पार रहिंदा इको चीज ही सजना रखनी सी जां असूल रहिंदा जां परिवार रहिंदा नहीं सिद्धुआ जोगी दे विच थां मेरे रहिंदी कौम या पुत्रां दा प्यार रहिंदा दया सिंह अगों बोल सकिया ना हंजू केरदा केरदा तुर पिया सूरमताई ते उस परमात्मा दी माला फेरदा फेरदा तुर पिया माला फेरदा फेरदा तुर पिया तुर पिया।